ਆਪਣੇ ਆਪ ਨੂੰ ਪਛਾਣ ਲਾ ਤੇ ਹਰੀ ਮਿਲ ਪਵੇਗਾ। ਜਿਹੜੀ ਬੰਦਗੀ ਦੀ ਗੱਲ ਭਗਤੀ ਦੀ ਗੱਲ ਬਾਣੀ ਚਾਹੀ ਹੈ ਨਾ, ਉਹ ਇਹ ਨਹੀਂ ਆਇਆ ਵੀ ਆਪਣਾ ਘਰ ਛੱਡ ਕੇ ਬਾਹਰ ਜੰਗਲ ਵਿੱਚ ਭਗਤੀ ਕਰਨੀ ਹੈ। ਗੁਰੂ ਗ੍ਰੰਥ ਸਾਹਿਬ 'ਚ ਕਿਤੇ ਇੱਦਾਂ ਦੀ ਭਗਤੀ ਦੀ ਡੈਫੀਨੇਸ਼ਨ ਨਹੀਂ ਹੈ ਵੀ ਤੁਸੀਂ ਆਪਣਾ ਘਰ ਛੱਡ ਕੇ ਕਿਸੇ ਜੰਗਲ ਵਿੱਚ ਜਾ ਕੇ ਭਗਤੀ ਕਰੋ, ਰੇਤ ਦੇ ਟਿੱਬੇ 'ਤੇ ਭਗਤੀ ਕਰੋ ਜਾ ਕੇ, ਤੁਸੀਂ ਦਰਖਤ ਦੇ ਨਾਲ ਲੱਤਾਂ ਤਾਂ ਕਰਕੇ ਸਿਰ ਠਾਂ ਕਰਕੇ ਭਗਤੀ ਕਰੋ, ਇੱਦਾਂ ਦੀ ਭਗਤੀ ਦਾ ਕੋਈ ਥਾਂ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਇੱਥੇ ਆਪ ਪਛਾਣੇ ਤੇ ਹਰ ਮਿਲੇ, ਆਪਣੇ ਆਪ ਨੂੰ ਪਛਾਣ ਲਾ ਤੇ ਰੱਬ ਮਿਲ ਪੈਣਾ, ਆਪਣੇ ਆਪ ਨੂੰ ਪਛਾਣਨਾ ਹੀ ਰੱਬ ਨੂੰ ਪਾਉਣਾ ਹੈ। ਤੇ ਸਾਡੇ ਇੱਥੇ ਕੀ ਕਹਿੰਦੇ, ਸਾਡੇ ਬਾਬਾ ਜੀ ਨੇ ਬੜੀ ਭਗਤੀ ਕੀਤੀ ਹੈ। ਆ ਚਾਰ ਦਿਨ ਪਹਿਲਾਂ ਮੈਂ ਇੱਕ ਕਥਾ ਦੇ ਵਿੱਚ ਗੱਲ ਕਹੀ ਸੀ ਨਾ, ਬੜੇ ਪਿੱਟੇ ਵੀ ਤੁਸੀਂ ਆ ਨਾਨਕ ਸਰ ਭਗਤੀ ਦੇ ਘਰ ਬਾਰੇ ਗੱਲ ਕਿਉਂ ਕੀਤੀ ਹੈ। ਮੈਂ ਗੱਲ ਤਾਂ ਕਹੀ ਸੀ ਕਿ ਕਿੰਨੀ ਤਕਲੀਫ ਹੋਈ ਕਦੀ ਚਮਕੌਰ ਸਾਹਿਬ ਦੀ ਗੜੀ ਨੂੰ ਭਗਤੀ ਦਾ ਘਰ ਕਿਹਾ ਕਿਸੇ ਨੇ, ਜਿੱਥੇ ਆਪਣੇ ਬੱਚਿਆਂ ਦੀਆਂ ਲਾਸ਼ਾਂ ਦੇ ਲਾਗੋਂ ਦੀ ਕਲਗੀ ਧਰ ਪਾਤਸ਼ਾਹ ਲੰਘ ਹੈ, ਜਿੱਥੇ ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਿਆ ਗਿਆ ਉਸ ਜਗ੍ਹਾ ਨੂੰ ਕਿਸੇ ਨੇ ਭਗਤੀ ਦਾ ਘਰ ਕਿਹਾ, ਲਾਹੌਰ ਦੇ ਵਿੱਚ ਤਿੰਨਾਂ ਤਿੰਨਾਂ ਮਹੀਨਿਆਂ ਦੇ ਬੱਚਿਆਂ ਦੇ ਟੁਕੜੇ ਕਰਕੇ ਮਾਵਾਂ ਦੇ ਗਲਾਂ 'ਚ ਹਾਰ ਪਾਏ ਗਏ, ਕਿਸੇ ਨੇ ਲਾਹੌਰ ਦੀ ਉਸ ਜਗ੍ਹਾ ਨੂੰ ਭਗਤੀ ਦਾ ਘਰ ਨਹੀਂ ਕਿਹਾ। ਸਾਡੇ ਨਾਲੋਂ ਤੇ ਅੱਲਾ ਯਾਰ ਖਾਂ ਜੋਗੀ ਚੰਗਾ, ਜਿਹਨੇ ਆਖਿਆ ਏਕ ਹਿੰਦ ਮੈਂ ਤੀਰਥ ਹੈ ਯਾਤਰਾ ਕੇ ਲੀਏ, ਜਹਾਂ ਬਾਪ ਨੇ ਬੱਚੇ ਕਟਾਏ ਖੁਦਾ ਕੇ ਲੀਏ। ਇੱਥੇ ਕਿਹਨੂੰ ਬਣਾਤਾ ਭਗਤੀ ਦਾ ਘਰ, ਬੋਲ ਕੇ ਦੱਸੋ ਹੁਣ, ਨਾਨਕ ਸਰ ਭਗਤੀ ਦਾ ਘਰ। ਅੱਛਾ ਜੀ, ਇਹ ਕਿਹੜੀ ਐਸੀ ਭਗਤੀ ਹੋਈ ਜਿਹੜੀ ਨਾਨਕ ਸਰ 'ਚ ਹੋਈ ਹੈ, ਨਿਸ਼ਾਨ ਸਾਹਿਬ ਉਹ ਨਾ ਲਾਉਣ, ਇਹ ਚੁਬਣੀ ਹੈ ਮੇਰੀ ਗੱਲ। ਅਸ਼ੈਕ ਉਹ ਬੈਠਾ ਉੱਥੇ ਅਮੈਰੀਕਾ, ਉਹ ਕਹਿੰਦਾ ਤੇਰੇ 'ਤੇ 295 ਇਹਦਾ ਪਰਚਾ ਕਰਨਾ, ਤੂੰ 10 ਪਰਚੇ ਕਰ ਮੇਰੇ 'ਤੇ, ਮੈਂ ਪਰਚਿਆਂ ਤੋਂ ਡਰਦਾ। ਜਿਹੜੀ ਮੈਂ ਗੱਲ ਕਹੀ ਮੈਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਆਪਣੀ ਹੋਸ਼ੋ ਹਵਾਸ਼ ਵਿੱਚ ਕਹੀ ਹੈ, ਆਪਣੀ ਗਲਤੀ ਨਹੀਂ ਮੰਨਦੇ ਵੀ ਸਾਡੀ ਗਲਤੀ ਹੈ, ਅਤੇ ਅਗੋਂ ਪ੍ਰਚਾਰਕਾਂ ਨੂੰ ਭੈ ਭੀਤ ਕਰਦੇ ਅਤੇ ਡਰਾਉਂਦੇ ਨੇ, ਉਹ ਗਲਤੀ ਨਹੀਂ ਮੰਨਦੇ ਸਾਡੀ, ਹੱਦ ਹੋ ਗਈ। ਕਿੰਨੇ ਸਥਾਨ ਨੇ ਸਾਡੇ ਸਾਹਮਣੇ, ਅਨੰਦਪੁਰ ਸਾਹਿਬ ਦੀ ਧਰਤੀ ਹੈ, ਫਤਿਹਗੜ੍ਹ ਸਾਹਿਬ ਦੀਆਂ ਦੀਵਾਰਾਂ ਨੇ, ਜਿੱਥੇ ਨੀਹਾਂ 'ਚ ਚਿਣੇ ਗਏ ਸਾਹਿਬਜ਼ਾਦੇ ਜਿਹੜੇ ਇਹ ਸ਼ਬਦ ਬੋਲਦੇ ਰਹੇ, ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚੱਲੇ, ਸਿੱਖੀ ਕੀ ਨੀਵ ਹਮ ਹੈ ਸਰੋਂ ਪੇ ਉਠਾ ਚੱਲੇ, ਗੁਰਿਆਈ ਕਾ ਕਿੱਸਾ ਜਹਾਂ ਮੈਂ ਬਣਾ ਚੱਲੇ, ਸਿੱਖੋਂ ਕੀ ਸਲਤਨਤ ਕਾ ਪੌਦਾ ਲਗਾ ਚੱਲੇ। ਤੰਦਲਾਂ ਪੈਂਦੀਆਂ ਨੇ ਫਤਿਹਗੜ੍ਹ ਸਾਹਿਬ ਨੂੰ ਭਗਤੀ ਦਾ ਘਰ ਕਹਿਣ ਲੱਗੀਆਂ। ਇਸ ਤੋਂ ਵੱਡੀ ਭਗਤੀ ਹੋ ਸਕਦੀ ਹੈ ਆਪਣੇ ਸਾਹਿਬਜ਼ਾਦਿਆਂ ਦੀ ਲਾਸ਼ ਦੇ ਲੰਘ ਉਹਦੀ ਲੰਘ ਜਾਣਾ? ਹੈ ਕੋਈ ਮਿਸਾਲ ਇਸ ਭਗਤੀ ਦੀ ਦੁਨੀਆਂ 'ਤੇ? ਬੋਲੋ ਜੀ, ਲੋਕ ਆਪਣੇ ਬੱਚੇ ਪਾਲਣ ਲਈ ਸਕਿਆਂ ਭਰਾਵਾਂ ਨਾਲ ਦੋਸਤਾਂ ਮਿੱਤਰਾਂ ਨਾਲ ਠੱਗੀਆਂ ਮਾਰ ਕੇ ਆਪਣੇ ਬੱਚਿਆਂ ਦੇ ਮੂੰਹ 'ਚ ਪਾਉਂਦੇ ਨੇ। ਗੁਰਦੁਆਰੇ ਦੀਆਂ 5 ਨਿਸ਼ਾਨੀਆਂ ਨੇ, ਪਹਿਲਾ ਗੁਰਦੁਆਰੇ ਦੇ ਵਿੱਚ ਮਾਰੇ ਦਾ ਪ੍ਰਕਾਸ਼, ਦੂਜਾ ਨਿਸ਼ਾਨ ਸਾਹਿਬ, ਤੀਜੀ ਸੰਗਤ, ਚੌਥੀ ਪੰਗਤ ਅਤੇ ਪੰਜਵਾਂ ਨਗਾਰਾ। ਹੁਣ ਦੱਸ ਦਿਓ ਨਿਸ਼ਾਨ ਸਾਹਿਬ ਕਿੱਥੇ ਹੈ? ਨਹੀਂ, ਲੰਗਰ ਉੱਥੇ ਨਹੀਂ ਬਣ ਕੇ ਆਉਂਦਾ, ਨਿਸ਼ਾਨ ਸਾਹਿਬ ਉੱਥੇ ਹੈ ਨਹੀਂ, ਅਤੇ ਕੀ ਆਉਂਦੇ ਜੀ ਭਗਤੀ ਦਾ? ਉੱਚੀ ਬੋਲੋ, ਤੁਹਾਡੇ ਵੱਲ ਕੈਮਰਾ ਹੈ ਨਹੀਂ ਸਾਹ ਸੰਗਤ ਜੀ, ਤੁਹਾਡੇ ਕਿਸੇ 'ਤੇ ਪਰਚਾ ਨਹੀਂ ਹੁੰਦਾ 295 ਦਾ। ਅੱਜ ਸਾਡੇ ਹਾਲਾਤ ਵੇਖੋ, ਅਗਲਿਆਂ ਡਰਾਇਆ ਪਿਆ ਸਾਨੂੰ, ਪਖੰਡੀਆਂ ਨੇ ਕਿੱਥੋਂ ਲਿਆ ਕੇ ਸਾਨੂੰ ਕਿੱਥੇ ਖੜਾ ਕਰ ਦਿੱਤਾ, ਸਾਨੂੰ ਕਿੰਨੀਆਂ ਚੁਣੌਤੀਆਂ, ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ, ਅਤੇ ਇਹਨਾਂ ਨੂੰ ਸਿਰ ਚੜਾਉਣ ਵਾਲੇ ਸਾਡੇ ਕੌਮ ਦੇ ਵੱਡੇ ਵੱਡੇ ਰਾਗੀ ਅਤੇ ਪ੍ਰਚਾਰਕ ਨੇ, ਜਿਹੜੇ ਇਹਨਾਂ ਦੇ ਡੇਰਿਆਂ 'ਤੇ ਜਾ ਕੇ ਇਹਨਾਂ ਨੂੰ ਬੜਾਵਾ ਦਿੰਦੇ ਨੇ, ਜਿਹੜੇ ਲਿਫਾਫਿਆਂ ਕਰਕੇ ਪੈਸਿਆਂ ਕਰਕੇ ਬ੍ਰਹਮ ਗਿਆਨੀ ਦੀਆਂ ਬਰਸੀਆਂ 'ਤੇ ਗੁਰੂ ਗ੍ਰੰਥ ਸਾਹਿਬ ਦੀਆਂ ਬਾਣੀ ਦੀਆਂ ਤੁਕਾਂ ਇਹੋ ਜਿਹੇ ਵਿਹਲੜਾਂ 'ਤੇ ਲਾ ਲਾ ਕੇ ਇਹਨਾਂ ਨੂੰ ਸਿੱਧ ਕਰਦੇ ਕਿ ਬ੍ਰਹਮ ਗਿਆਨੀ ਇਹੋ ਹੀ ਹੈ, ਦੰਦਲਾਂ ਪੈ ਜਾਣ ਜੇ ਕਿਸੇ ਨੇ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਤੁਕਾਂ ਬੋਲੀਆਂ ਹੁਣ, ਜਿਹਦੇ ਬੱਚੇ ਦਾ ਦਿਲ ਕੱਢ ਕੇ ਉਹਦੇ ਮੂੰਹ 'ਚ ਪਾਇਆ ਗਿਆ। ਮੈਂ ਪਿਛਲੇ ਦਿਨ ਇਹ ਗੱਲ ਕਹੀ ਸੀ, ਸਾਕਾ ਨਨਕਾਣਾ, ਆ 21 ਫਰਵਰੀ ਨੂੰ ਆਏਗਾ ਦਿਨ ਸਾਕੇ ਨਨਕਾਣੇ ਦਾ, ਅਗਲੇ ਸਾਲ 21 'ਚ 100 ਸਾਲ ਹੋ ਜਾਣਾ, 99 ਸਾਲ ਹੋ ਗਏ ਆ, ਇਸ 21 ਤਰੀਕ ਨੂੰ 99 ਸਾਲ ਹੋ ਜਾਣੇ ਆ। ਪੰਜਾਬ ਦਾ ਡੇਰਾ ਵਿਖਾ ਦਿਓ ਜਿਸ ਡੇਰੇ 'ਚ ਕਦੀ ਸਾਕਾ ਨਨਕਾਣੇ ਦਾ ਦਿਨ ਮਨਾਇਆ ਗਿਆ ਹੋਵੇ, ਕਿਸੇ ਡੇਰੇ 'ਚ ਸਾਕੇ ਨਨਕਾਣੇ ਦਾ ਇਤਿਹਾਸ ਸੁਣਾਇਆ ਗਿਆ ਹੋਵੇ, ਕੋਈ ਡੇਰਾ ਵਿਖਾ ਦਿਓ ਪੰਜਾਬ 'ਚ। ਪਤਾ ਕਿਉਂ? ਅਗਲਿਆਂ ਨੂੰ ਪਤਾ ਸੀ ਜਦੋਂ ਉੱਥੇ ਦਿਨ ਮਨਾਇਆ ਜਾਏਗਾ, ਢਾਡੀਆਂ ਪ੍ਰਚਾਰਕਾਂ ਨੇ ਮਹੰਤ ਨਰੈਣੂ ਦੀ ਗਾਥਾ ਸੁਣਾਉਣੀ ਹੈ, ਅਤੇ ਮਹੰਤ ਨਰੈਣੂ ਦੇ ਲੱਛਣਾਂ ਨਾਲ ਸਾਡੇ ਬਾਬਿਆਂ ਦੇ ਲੱਛਣ ਰਲ ਜਾਣੇ, ਲੋਕਾਂ ਕਹਿਣਾ ਵੀ ਤੇ ਮਹੰਤ ਨਰੈਣੂ ਹੀ ਆ। ਇਸ ਕਰਕੇ ਉਹ ਦਿਨ ਹੀ ਨਾ ਮਨਾਓ ਜਿਨ੍ਹਾਂ ਕਰਕੇ ਸਾਡੇ ਜ਼ਖਮ ਤਾਜ਼ਾ ਹੋਣ। ਇਸ ਕਰਕੇ
ਬਰਸੀਆਂ ਮਨਾ ਛੱਡੋ। ਜੇਡੀ ਹਿੰਮਤ ਆ ਸਾਕਾ ਨਨਕਾਣਾ ਆਪਣੇ ਡੇਰੇ 'ਚ ਰੱਖਣ, ਦੱਸਣ ਕਿਸੇ ਢਾਡੀ ਕਵੀਸ਼ਰ ਪ੍ਰਚਾਰ ਨੂੰ ਵੀ ਦੱਸੇ ਇੱਥੇ ਮਹੰਤ ਨਰਾਇਣ ਨੂੰ ਕਿਹੜਾ ਕਿੱਦਾਂ ਗੰਦ ਪਾਉਂਦਾ ਸੀ ਗੁਰਦੁਆਰਿਆਂ 'ਚ, ਅਤੇ ਅੱਜ ਕੀ ਹੋ ਰਿਹਾ, ਕਿੱਦਾਂ ਜੈ ਦਾਦਾ ਪਿੱਛੇ ਸਾਧ ਲੜ ਰਹੇ ਨੇ ਕੁੱਕੜਾਂ ਵਾਂਗੂ। ਗ੍ਰਿਸਤੀ ਬੰਦਾ ਜਾਂਦਾ ਜੀ ਮੇਰੀ ਭਰਾ ਨਾਲ ਨਹੀਂ ਬਣਦੀ, ਅਤੇ ਡੇਰੇਦਾਰ ਦੀ ਬਣਦੀ ਹੈ ਜੀ। ਗੁਲਾਬ ਦੀ ਕਲਮ ਵੇਖੀ, ਗੁਲਾਬ ਦੀ ਕਲਮ ਕੱਟ ਕੇ ਵਿਹੜੇ 'ਚ ਲਾਓ ਨਾ, ਉਹ 'ਚੋਂ ਚਾਰ ਲਗਰਾਂ ਫੁੱਟਦੀਆਂ ਨੇ, ਫਿਰ ਕੱਟ ਕੇ ਲਾਓ ਉਹ 'ਚੋਂ ਚਾਰ ਲਗਰਾਂ ਫਿਰ ਫੁੱਟਦੀਆਂ ਨੇ। ਇੱਕ ਬਾਬਾ ਮਰਦਾ ਇੱਕ ਨੂੰ ਪੱਗ ਸਹਿਮਤੀ ਨਾਲ ਬੰਨਦੇ, ਚਾਰ ਪੰਜ ਮੜਾਸਾ ਉੱਦਾਂ ਹੀ ਮਾਰ ਲੈਂਦੇ ਆ। ਉੱਚੀ ਬੋਲੋ, ਇੱਕ ਨੂੰ ਪੱਗ ਸਹਿਮਤੀ ਨਾਲ ਬੰਨਦੇ ਆ, ਚਾਰ ਪੰਜ ਮੜਾਸਾ ਉੱਦਾਂ ਹੀ ਮਾਰ ਲੈਂਦੇ ਆ। ਇੱਕ ਬੀਕਾਨੇਰ ਜਾ ਪੈਂਦਾ, ਇੱਕ ਇੱਧਰ ਜਾ ਪੈਂਦਾ, ਉਹ ਕਹਿੰਦਾ ਜੀ ਸਾਡੇ ਤੋਂ ਚੱਲੀ ਜਥੇਬੰਦੀ, ਦੂਜਾ ਕਹਿੰਦਾ ਸਾਡੇ ਤੋਂ ਚੱਲੀ ਜਥੇਬੰਦੀ। ਹੱਦ ਹੋ ਗਈ, ਤੁਸੀਂ ਬੀਬੇ ਪੁੱਤ ਰਹਿ ਗਏ, ਬਾਕੀ ਤਾਂ ਉੱਦਾਂ ਹੀ ਨੇ। ਇੱਥੇ ਕੋਈ ਕਹਿੰਦਾ ਅਸੀਂ ਬੇਦੀ ਹਾਂ, ਕੋਈ ਕਹਿੰਦਾ ਅਸੀਂ ਸਿੱਧੂ, ਕੋਈ ਕਹਿੰਦਾ ਅਸੀਂ ਭੱਲੇ ਹਾਂ, ਕੋਈ ਕਹਿੰਦਾ ਅਸੀਂ ਸੋਢੀ ਹਾਂ, ਅਸੀਂ ਗੁਰੂ ਦੀ ਕੁੱਲ 'ਚੋਂ, ਅਤੇ ਬਾਕੀ ਕੌਣ ਹੈ ਜੀ? ਕੋਈ ਭੱਲਾ ਹੋਇਆ, ਕੋਈ ਸੋਢੀ ਹੋਇਆ, ਅਤੇ ਬਾਕੀ ਕੌਣ ਹੋਏ? ਗੁਰੂ ਸਾਹਿਬ ਨੇ ਇਹਨਾਂ ਇਹਨਾਂ ਗੋਤਾਂ ਨੂੰ ਬੜਾਵਾ ਦਿੱਤਾ ਸੀ। ਇੱਥੇ ਗੁਰੂ ਦੀ ਕੁੱਲ ਪਤਾ ਕੌਣ ਹੈ? ਗੁਰੂ ਦੀ ਕੁੱਲ ਉਹ ਸਿੱਖ ਹੈ ਜਿਹੜਾ ਗੁਰੂ ਦੀ ਗੱਲ ਮੰਨਦਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਕਿਹੜੀ ਭਗਤੀ ਹੈ? ਰੇਤਾ 'ਤੇ ਬਹਿ ਕੇ ਬਾਬਾ ਜੀ ਭਗਤੀ ਕਰਦੇ, ਕਿਹਨੂੰ ਖੁਸ਼ ਕਰਦੇ ਸੀ? ਮਾਸ ਆਪਣਾ ਲਵਾ ਲਿਆ ਹੋਣਾ ਉਹਨਾਂ ਨੇ ਤੱਤੇ ਥਾਂ 'ਤੇ ਬਹਿ ਕੇ, ਇਹ 'ਚ ਕਿਸੇ ਦਾ ਕੀ ਗਿਆ? ਬਾਬਾ ਜੀ ਰੇਤਾ 'ਤੇ ਬਹਿ ਕੇ ਬੰਦਗੀ ਕਰਦੇ ਸੀ, ਬਾਬਾ ਜੀ ਪੁੱਠੀਆਂ ਥਾਵਾਂ 'ਤੇ ਲਮਕਦੇ ਸੀ, ਬਾਬਾ ਜੀ ਝੌਂਪੜੀ 'ਚ ਬਹਿ ਕੇ ਬੰਦਗੀ ਕਰਦੇ ਸੀ, ਜਾਣ ਲੱਗੇ ਝੌਂਪੜੀ ਨੂੰ ਅੱਗ ਲਾ ਜਾ, ਸਵਾਰਿਆ ਕੀ ਕਿਸੇ ਦਾ? ਗੁਰੂ ਸਾਹਿਬ ਦੀ ਬੰਦਗੀ ਨੇ ਲੋਕਾਂ ਦੇ ਪੁੱਤ ਮਰਨ ਤੋਂ ਬਚਾਏ ਨੇ, ਲੋਕਾਂ ਨੂੰ ਆਜ਼ਾਦੀ ਦਿੱਤੀ ਹੈ, ਲੋਕਾਂ ਨੂੰ ਜਿਉਣ ਦਾ ਤਰੀਕਾ ਸਿਖਾਇਆ ਹੈ। ਦੱਸ ਦਿਓ, ਕੋਈ ਪੈਰੋਕਾਰ ਦੱਸੇ ਜੀ ਸਾਡੇ ਇਸ ਬੰਦਗੀ ਦਾ ਫਾਇਦਾ ਹੋਇਆ? ਉਲਟਾ ਗੁਰੂ ਦੇ ਅਸੀਂ ਅਰਦਾਸ ਵਿੱਚ ਰੋਜ਼ ਪੜ੍ਹਦੇ ਹਾਂ, ਸਿੱਖਾਂ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ। ਬੋਲੋ ਜੀ। ਅੱਛਾ ਇੱਕ ਬੇਨਤੀ ਹੋਰ ਕਰਾਂ, ਜਿਸ ਦੇਸ਼ ਦਾ ਝੰਡਾ ਹੁੰਦਾ ਨਾ ਕਰੰਸੀ ਉਸੇ ਦੇਸ਼ ਦੀ ਚੱਲਦੀ ਹੈ। ਕਿਉਂ ਸਾਹ ਸਿੰਘ ਜੀ? ਹੁਣ ਮੰਨ ਲਓ ਭਾਰਤ ਦੇਸ਼ ਹੈ, ਇੱਥੇ ਤਿਰੰਗਾ, ਇੱਥੇ ਕਰੰਸੀ ਕਿਹੜੇ ਦੇਸ਼ ਦੀ ਚੱਲੂ ਭਲਾ? ਕੁਦਰਤੀ ਗੱਲ ਹੈ, ਭਾਰਤ ਦੇਸ਼ ਦੀ ਕਰੰਸੀ ਚੱਲੂ? ਜਿਹੜਾ ਬੰਦਾ ਮੰਨ ਲਓ ਇੱਥੋਂ ਅਮੈਰੀਕਾ ਚਲਾ ਗਿਆ, ਅਮੈਰੀਕਾ ਉਹਨਾਂ ਦੇ ਦੇਸ਼ ਦਾ ਝੰਡਾ, ਉੱਥੇ ਕਰੰਸੀ ਉਹਨਾਂ ਦੇਸ਼ ਦੀ, ਉਹਨੂੰ ਇੱਥੋਂ ਕਰੰਸੀ ਲੈ ਕੇ ਉੱਥੋਂ ਕਰੰਸੀ ਚੇਂਜ ਕਰਾਉਣੀ ਪੈਣੀ ਹੈ। ਜਿਹਦਾ ਝੰਡਾ ਕਰੰਸੀ ਉਸੇ ਦੇਸ਼ ਦੀ ਚੱਲੂ। ਹੁਣ ਚੌਂਕੀਆਂ ਝੰਡੇ ਗੁਰਦੁਆਰੇ ਝੰਡਾ ਲੱਗਾ, ਕਰੰਸੀ ਤਾਂ ਗੁਰੂ ਦੀ ਚੱਲਣੀ ਚਾਹੀਦੀ ਸੀ, ਪਰ ਅਗਲਿਆਂ ਕਿਹਾ ਜੇ ਕਰੰਸੀ ਚੱਲੂ ਤਾਂ ਕੰਮ ਔਖਾ ਹੋਣਾ, ਇਸ ਕਰਕੇ ਝੰਡਾ ਲਾਓ ਹੀ ਨਾ। ਉਹਨਾਂ ਨਿਸ਼ਾਨ ਸਾਹਿਬ ਪਾਸੇ ਕਰ ਦਿੱਤਾ, ਗੁਰਦੁਆਰੇ ਦੀਆਂ। ਹੁਣ ਕਈਆਂ ਲੋਕਾਂ ਨੇ ਸਰੂਪ ਆਪਣੇ ਘਰਾਂ 'ਚ ਰੱਖੇ, ਪਰ ਘਰ ਵਿੱਚ ਸਰੂਪ ਰੱਖਣ ਨੂੰ ਗੁਰਦੁਆਰਾ ਥੋੜ੍ਹਾ ਕਹਿੰਦੇ ਆ? ਕਈਆਂ ਲੋਕਾਂ ਨੇ ਘਰਾਂ 'ਚ ਵੀ ਸਰੂਪ ਰੱਖੇ ਆ, ਕਿਉਂਕਿ ਹੋ ਸਕਦਾ ਗੁਆਂਢੀਆਂ ਨਾਲ ਗੁਆਂਢੀਆਂ ਦੀ ਨਾ ਬਣਦੀ ਹੋਵੇ, ਪਰ ਜਦੋਂ ਨਿਸ਼ਾਨ ਸਾਹਿਬ ਲੱਗਾ ਉੱਥੇ ਹਰ ਬੰਦਾ ਨਮਸਕਾਰ ਕਰਨ ਆ ਸਕਦਾ, ਹਰ ਬੰਦਾ ਨਮਸਕਾਰ ਕਰਨ ਆ ਸਕਦਾ, ਬੜੇ ਪਲੈਨਿੰਗ ਦੇ ਨਾਲ। ਪਿੱਛੇ ਜੇ ਮੈਂ ਇੱਕ ਬੇਨਤੀ ਕੀਤੀ ਸੀ, ਆ ਕਈ ਜਥੇਬੰਦੀਆਂ ਬਾਰੇ ਕਹਿੰਦੇ, ਵੇਖੋ ਜੀ ਸਾਡੀਆਂ ਸੰਪਰਦਾਵਾਂ ਗੁਰੂ ਸਾਹਿਬ ਤੋਂ ਚੱਲੀਆਂ, ਸਿੱਖਾਂ ਤੋਂ ਚੱਲੀਆਂ, ਜਦੋਂ ਸਾਕਾ ਨਨਕਾਣਾ ਵਾਪਰਿਆ ਸੀ। ਆ ਜਿਹੜੀਆਂ ਹੁਣ ਜਥੇਬੰਦੀਆਂ ਉੱਠੀਆਂ, ਇਹਨਾਂ 'ਚੋਂ ਕਿਹੜੀਆਂ ਜਥੇਬੰਦੀਆਂ ਦਾ ਬੰਦਾ ਸ਼ਹੀਦ ਹੋਇਆ ਸੀ? ਭਾਈ ਲਛਮਣ ਸਿੰਘ ਕਿਹਨਾਂ 'ਚੋਂ ਸੀ? ਉੱਥੇ ਕਿਰਤੀ ਬੰਦੇ ਸੀ ਭਾਈ, ਜਿਹੜੇ ਲਛਮਣ ਸਿੰਘ ਧਾਰੋ ਵਾਲੀਆ ਸਨ, ਜਿੰਨੇ ਵੀ ਸਾਕੇ ਨਨਕਾਣੇ ਸਿੰਘ ਸ਼ਹੀਦ ਹੋਏ ਉਹਨਾਂ ਦੀ ਕਿਹੜੀ ਜਥੇਬੰਦੀ ਸੀ? ਉਹ ਤਾਂ ਆਮ ਪਰਿਵਾਰਾਂ 'ਚ ਉੱਠ ਕੇ ਕੁਰਬਾਨੀਆਂ ਕਰਨ ਵਾਲੇ ਬੰਦੇ ਸੀ। ਇਹ ਤਾਂ ਸਾਡੀ ਕੌਮ ਦਾ ਦੁਖਾਂਤ ਹੈ ਵੀ ਜਿਹੜਾ ਬੰਦਾ ਜਿੱਦਾਂ ਮਰਜ਼ੀ ਸ਼ਹੀਦ ਹੋਇਆ, ਦਵਾ ਦਵਾ ਉਹਨੂੰ ਆਪਣੇ ਖਾਤੇ 'ਚ ਪਾ ਲੈਣਾ ਵੀ ਸਾਡੀ ਜਥੇਬੰਦੀ ਨਾਲ ਸੰਬੰਧ ਰੱਖਦਾ ਸੀ। ਜਿਹੜਾ ਕੌਮ ਲਈ ਕੁਰਬਾਨੀ ਕਰਦਾ ਉਹ ਕਿਸੇ ਧੜੇ ਦਾ ਨਹੀਂ ਹੁੰਦਾ, ਉਹ ਸਾਂਝਾ ਹੁੰਦਾ। ਪਰ ਬੜੇ ਤਰੀਕੇ ਦੇ ਨਾਲ ਸਾਡੇ 'ਚ ਘੁਸਪੈਠ ਕੀਤੀ ਗਈ, ਜਿਹੜੀਆਂ ਮੱਸਿਆ ਪੂਰਨਮਾਸੀਆਂ ਸੰਗਰਾਂਦਾਂ ਇਹ ਦਿਨ ਪਹਿਲਾਂ ਵੀ ਲੋਕ ਮਨਾਉਂਦੇ ਸੀ, ਸਿੱਖ ਦਾ ਸੰਬੰਧ ਗੁਰੂ ਦੇ ਸ਼ਬਦ ਨਾਲ ਸੀ, ਪਰ ਸਾਡੇ 'ਚ ਗੱਲਾਂ ਕਸੋੜੀਆਂ ਗਈਆਂ। ਅੱਜ ਗੁਰੂ ਦਾ ਸ਼ਬਦ ਸਾਡੇ 'ਚੋਂ ਮਨਫੀ ਕਰ ਦਿੱਤਾ ਗਿਆ ਅਤੇ ਪੂਰਨਮਾਸੀਆਂ ਅਤੇ ਸੰਗਰਾਂਦਾਂ ਉੱਤੇ ਲਿਆ ਕੇ ਖੜੀਆਂ ਕਰ ਦਿੱਤੀਆਂ ਗਈਆਂ। ਇੱਥੇ ਇੰਨੀਆਂ ਮੱਸਿਆ ਲਾਓ ਪੁੱਤ ਲੈ ਜਾਓ, ਇੱਥੇ ਇੰਨੀਆਂ ਸੰਗਰਾਂਦਾਂ ਆਓ, ਇੱਥੋਂ ਆਹ ਲੈ ਜਾਓ, ਇੱਥੋਂ ਪੂਰਨਮਾਸੀਆਂ 'ਤੇ ਇਸ਼ਨਾਨ ਕੀਤੇ ਆਹ ਮਿਲਦਾ, ਗੁਰੂ ਦਾ ਸ਼ਬਦ ਦੇ ਵਿੱਚੋਂ ਮਨਫੀ ਹੋ ਗਿਆ, ਗੁਰੂ ਦਾ ਸ਼ਬਦ ਦੇ ਵਿੱਚੋਂ ਪਾਸੇ ਕਰ ਦਿੱਤਾ ਗਿਆ। ਗੁਰੂ ਕੇ ਪਿਆਰੇ ਜਾਗਣਾ ਪੈਣਾ ਅਗਲੇ ਉਹਨਾਂ, ਤਾਂਹੀਓ ਇਹੋ ਵਜ੍ਹਾ, ਤਾਂਹੀਓ ਪ੍ਰਚਾਰਕ ਡਰਦੇ ਰਾਗੀ ਬੋਲਦੇ ਨੇ, ਅਗਲੇ ਭੈ ਪੀਤ ਕਰਦੇ, ਦਲੀਲ ਨਾਲ ਗੱਲ ਕਰਨ ਦੀ ਬਜਾਏ ਕੀ ਕਹਿੰਦੇ ਨੇ, ਡਰਾਉਂਦੇ ਨੇ।
ਪਤਾ ਅਗਲਿਆਂ ਨੂੰ ਵੀ ਜੇ ਦਲੀਲ ਨਾਲ ਗੱਲ ਕਰਾਂਗੇ, ਸਾਹਮਣੇ ਬਹਿ ਕੇ ਗੱਲ ਕਰਨ ਵੀ ਤੁਸੀਂ ਕਿੱਦਾਂ ਕਹਿੰਦੇ ਹੋ ਭਗਤੀ ਦਾ ਕਰਨੀ ਹੈ, ਅਸੀਂ ਪੁੱਛਾਂਗੇ ਵੀ ਤੁਹਾਡੀ ਜ਼ਬਾਨ ਨੂੰ ਦੰਦਲ ਪੈਂਦੀ ਹੈ, ਤੁਸੀਂ ਇੱਕ ਵਾਰ ਕਹੋ ਕਿ ਚਮਕੌਰ ਸਾਹਿਬ ਦੀ ਗੜੀ ਭਗਤੀ ਦਾ ਘਰ ਹੈ, ਜਿੱਥੇ ਗੁਰੂ ਸਾਹਿਬ ਦੇ ਸਾਹਿਬਜ਼ਾਦੇ 7 ਤੇ 9 ਸਾਲ ਦੇ ਨੀਹਾਂ ਵਿੱਚ ਚਿਣੇ ਗਏ, ਫਤਿਹਗੜ੍ਹ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਲਾਗੋਂ ਦੀ ਲੰਘ ਹੈ। ਪੁੱਤਰ ਦੀ ਲਾਸ਼ ਵੇਖ ਕੇ ਬਾਪ ਨੂੰ ਗਸ਼ਾਂ ਪੈਂਦੀਆਂ, ਇੱਥੇ ਵੱਡੇ ਵੱਡੇ ਭਗਵਾਨ ਅਖਵਾਉਣ ਵਾਲੇ ਵੀ ਛਾਲ ਮਾਰ ਕੇ ਆਤਮ ਹੱਤਿਆ ਕਰ ਗਏ, ਪੁੱਤਰ ਦਾ ਵਿਛੋੜਾ ਨਹੀਂ ਚੱਲ ਹੋਇਆ, ਪਰ ਦੁਨੀਆਂ ਅੰਦਰ ਕੋਈ ਰਹਿਬਰ ਨਹੀਂ ਹੋਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ। ਲੱਖਾਂ ਹੀ ਗਰੀਬ ਮਾਪੇ ਜੱਗ ਵਿੱਚ ਪਏ ਨੇ, ਖਫੜੋਂ ਬਗੈਰ ਦੱਸੋ ਕਿਹਦੇ ਪੁੱਤ ਗਏ ਨੇ, ਕੋਈ ਬੰਦਾ ਦੱਸੇ ਤੇ ਸਹੀ, ਗਰੀਬ ਤੋਂ ਗਰੀਬ ਬੰਦਾ ਵੀ ਆਪਣੇ ਬੱਚੇ ਉੱਤੇ ਖੱਫਣ ਪਾ ਕੇ ਤੋਰਦਾ। ਕਲਗੀਧਰ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਪ੍ਰੋਪਰ ਖੱਫਣ ਵੀ ਨਸੀਬ ਨਹੀਂ ਹੋਇਆ, ਇੰਝ ਕਹਿ ਲਓ ਚੰਗੀ ਤਰ੍ਹਾਂ ਉਹਨਾਂ ਦਾ ਦਿਆਂ ਦਾ ਸੰਸਕਾਰ ਵੀ ਨੇਪਰੇ ਨਹੀਂ ਚੜ ਸਕਿਆ। ਉਹ ਬੀਬੀ ਹਰਸ਼ਰਨ ਕੌਰ ਨੇ ਕੀਤਾ ਸੀ, ਉਸ ਤੋਂ ਬਾਅਦ ਭਾਈ ਤ੍ਰਿਲੋਕਾ ਅਤੇ ਭਾਈ ਰਾਮਾ ਰਾਮਪੁਰੇ ਦੇ ਰਹਿਣ ਵਾਲੇ ਸਰਦਾਰਾਂ ਨੇ ਕੀਤਾ ਸੀ, ਜਿਹੜੇ ਸਾਡੇ ਇਤਿਹਾਸਕ ਸਥਾਨ ਸੀ, ਜਿਹੜੇ ਜਿੱਥੋਂ ਸਾਨੂੰ ਕੋਈ ਜਜ਼ਬਾ ਕੁਰਬਾਨੀ ਭਰਿਆ ਮਿਲਣਾ ਸੀ, ਗੁਰਬਾਣੀ ਦੀ ਵਿਚਾਰ ਮਿਲਣੀ ਸੀ, ਉਹਨਾਂ ਚੀਜ਼ਾਂ ਨੂੰ ਸਾਡੇ ਚੋਂ ਪਾਸੇ ਕਰਕੇ ਸਾਡੇ ਮੱਥੇ ਡੇਰੇ ਮੜ ਦਿੱਤੇ ਗਏ। ਅਤੇ ਅੱਜ ਡੇਰਿਆਂ 'ਤੇ ਦਰਸ਼ਨ ਕਰਨ ਵਾਸਤੇ ਮੈਂ ਕੈਨੇਡਾ ਗਿਆ ਅਤੇ ਉੱਥੇ ਇੱਕ ਦੱਸਣ ਕਹਿੰਦੇ ਜੀ ਇੱਥੋਂ ਪੰਜਾਬ ਤੋਂ ਨਾ ਇੱਥੋਂ ਬਾਬਾ ਜੀ ਸਪੈਸ਼ਲ ਬਾਬਾ ਜੀ ਦੇ ਡੇਰੇ ਜਹਾਜ਼ ਜਾਂਦਾ ਅਤੇ ਉਹ ਜਹਾਜ਼ ਸਪੈਸ਼ਲ ਦਿੱਲੀ ਉਤਰਦਾ, ਉੱਥੋਂ ਫਿਰ ਅੱਗੇ ਬੱਸਾਂ ਬਾਬਾ ਜੀ ਦੇ ਡੇਰੇ ਉਹ ਬੱਸਾਂ ਸੰਗਤ ਦੀਆਂ ਜਾਂਦੀਆਂ ਨੇ, ਮਹੀਨਾ ਮਹੀਨਾ ਉੱਥੇ ਬਾਬਾ ਜੀ ਦੇ ਡੇਰੇ ਦਰਸ਼ਨ ਕਰਕੇ ਸੇਵਾ ਕਰਕੇ ਸੰਗਤਾਂ ਵਾਪਸ ਮੁੜ ਆਉਂਦੀਆਂ ਨੇ। ਅਤੇ ਮੈਂ ਅੱਗਿਓਂ ਪੁੱਛਿਆ ਫਿਰ ਉਹ ਡੇਰੇ ਤੋਂ ਬਿਨਾਂ ਹੋਰ ਕਿਤੇ ਨਹੀਂ ਜਾਂਦੀਆਂ ਸੰਗਤਾਂ? ਕਹਿੰਦੇ ਨਹੀਂ ਜੀ, ਬਸ ਡੇਰੇ ਮਹੀਨਾ ਮਹੀਨਾ ਉਹਨਾਂ ਨੇ ਸੁੱਖਣਾ ਸੁੱਖੀ ਹੁੰਦੀ ਹੈ, ਉੱਥੇ ਅਖੰਡ ਪਾਠ ਚੱਲਦੇ, ਉੱਥੇ ਲੜੀਆਂ ਚੱਲਦੀਆਂ, ਉੱਥੋਂ ਸੇਵਾ ਕਰਕੇ ਵਾਪਸ ਮੁੜ ਆਉਂਦੇ ਆ, ਹੋਰ ਕਿਤੇ ਨਹੀਂ ਜਾਂਦੇ। ਮੇਰੇ ਕੋਲ ਰਿਹਾ ਨਹੀਂ ਗਿਆ, ਮੈਂ ਪਿਛਤਿਆਈ 'ਤੇ ਗੱਲ ਕਹੀ, ਮੈਂ ਕਿਹਾ ਜਦੋਂ ਦਿੱਲੀ ਤੋਂ ਬੱਸ ਚੱਲ ਕੇ ਫਤਿਹਗੜ੍ਹ ਸਾਹਿਬ ਲਾਗੋਂ ਦੀ ਲੰਘਦੀ ਹੋਏਗੀ ਅਤੇ ਬਾਬਾ ਫਤਿਹ ਸਿੰਘ ਹੋਣੀ ਪੁੱਛਦੇ ਤਾਂ ਹੋਣੇ ਪਾਤਸ਼ਾਹ ਇਹਨਾਂ ਦੇ ਬਦਲੇ ਸਾਡਾ ਸੰਸਕਾਰ ਵੀ ਨਹੀਂ ਉਹ ਕੀਤਾ, ਜਿਹੜੇ ਅੱਜ ਡੇਰਿਆਂ ਦੇ ਉੱਤੇ ਜਾ ਕੇ ਨੱਕ ਰਗੜਦੇ ਪਏ ਨੇ, ਜਿਹੜੇ ਬਾਬਿਆਂ ਦੇ ਡੇਰਿਆਂ ਨੂੰ ਸਭ ਤੋਂ ਵੱਡਾ ਸਿੱਖੀ ਦਾ ਥੰਮ ਮੰਨੀ ਬੈਠੇ ਨੇ। ਦੁਸ਼ਮਣਾਂ 'ਤੇ ਸਾਨੂੰ ਕੋਈ ਗਿਲਾ ਨਹੀਂ, ਗਿਲਾ ਆਪਣਿਆਂ 'ਤੇ ਹੈ ਜਿਨ੍ਹਾਂ ਨੇ ਪੱਗਾਂ ਵੀ ਬੱਧੀਆਂ ਨੇ, ਗਾਤਰੇ ਵੀ ਪਾਏ ਨੇ ਅਤੇ ਆਪਣੇ ਆਪ ਨੂੰ ਸਿੱਖੀ ਦੇ ਲੰਬਰਦਾਰ ਵੀ ਵਿਖਾਉਂਦੇ ਨੇ। ਪਿਆਰੇ, ਉਹ ਜ਼ਮਾਨਾ ਗਿਆ ਡਰਨ 'ਤੇ ਡਰਾਉਣ ਵਾਲਾ, ਹੁਣ ਤੁਸੀਂ ਕਿੰਨਿਆਂ ਨੂੰ ਡਰਾਓਗੇ, ਕਿੰਨਿਆਂ ਨੂੰ ਤੁਸੀਂ ਧਮਕੀਆਂ ਦਿਓਗੇ? ਹੁਣ ਤਾਂ ਸਮਝ ਆਉਣ ਲੱਗ ਪਈ ਹੈ ਕਿ ਬਾਣੀ ਕੀ ਕਹਿੰਦੀ ਹੈ। ਆਪਣੀਆਂ ਕਮੀਆਂ ਨੂੰ ਸੁਧਾਰੋ, ਜੇ ਤੁਸੀਂ ਥੋੜ੍ਹਾ ਬਹੁਤਾ ਆਪਣੇ ਆਪ ਨੂੰ ਹੋਂਦ ਬਚਾਉਣਾ ਚਾਹੁੰਦੇ ਹੋ ਤਾਂ ਅਜੇ ਵੀ ਆਪਣੀਆਂ ਗਲਤੀਆਂ ਨੂੰ ਮੰਨ ਲਓ। ਡਰਾਉਂਦੇ ਪਤਾ ਕੀ ਨੇ, ਕਹਿੰਦੇ ਮਾਫ਼ੀ ਮੰਗਣੀ ਪੈਣੀ ਹੈ। ਹੁਣ ਤੁਸੀਂ ਸੋਚ ਕੇ ਵੇਖ ਲਓ ਕਿੱਡੀ ਹੈਰਾਨੀ ਦੀ ਗੱਲ ਹੈ, ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ, ਕਿ ਇੱਥੇ ਕੋਈ ਇਹੋ ਜਿਹਾ ਥਾਂ ਨਹੀਂ, ਅਸੀਂ ਜਿਹੜੀ ਸਿੱਖੀ ਦੇ ਮੱਥੇ ਇਹੋ ਜਿਹੀਆਂ ਸੰਸਥਾਵਾਂ ਮੜ ਦਿੱਤੀਆਂ ਨੇ। ਗੁਰੂ ਕੇ ਪਿਆਰਿਓ, ਜਾਗੋ, ਆਪਣੇ ਘਰਾਂ ਦੀ ਆਪ ਰਾਖੀ ਕਰਨੀ ਪੈਣੀ ਹੈ, ਬਾਣੀ ਪੜ੍ਹੋ, ਸਹਿਜ ਪਾਠ ਕਰੋ, ਗੁਰੂ ਦੀ ਵਿਚਾਰ ਨਾਲ ਜੁੜੋ। ਪਾਤਸ਼ਾਹ ਦਿਆਂ ਨਾਲ ਨਹੀਂ ਸੀ ਜੋੜਨ ਆਏ, ਬੰਦਿਆਂ ਨਾਲ ਨਹੀਂ ਸੀ ਜੋੜਨ ਆਏ, ਜੇ ਉਹਨਾਂ ਨੇ ਆਪਣੇ ਸਰੀਰ ਨਾਲ ਨਹੀਂ ਜੋੜਿਆ ਤਾਂ ਉਹ ਆਗਿਆ ਨਹੀਂ ਦੇਣਗੇ ਕਿ ਕੋਈ ਬਾਬਾ ਇੱਥੇ ਆਪਣੀ ਭਗਤੀ ਦਾ ਨਾਂ ਲੈ ਕੇ ਅਤੇ ਦੁਨੀਆਂ ਤੋਂ ਆਪਣੇ ਪੈਰਾਂ 'ਤੇ ਮੱਥੇ ਟਿਕਾਉਂਦਾ ਫਿਰੇ। ਇੱਥੇ ਕਿੱਡੇ ਪਿਆਰੇ, ਇੱਥੇ ਭੋਰਿਆਂ ਦੇ ਦਰਸ਼ਨ ਕਰੋ ਜੀ। ਭਾਈ ਗੁਰਦਾਸ ਜੀ ਨੇ ਲਿਖਿਆ, ਜੇ ਧਰਤੀ ਪੁੱਟ ਕੇ ਰੱਬ ਮਿਲਦਾ ਹੋਵੇ ਨਾ ਤਾਂ ਚੂਹਾ ਸਭ ਤੋਂ ਪਹਿਲਾਂ ਬ੍ਰਹਮ ਗਿਆਨੀ ਹੁੰਦਾ, ਜਿਹਨੇ ਸਖ਼ਤ ਥਾਵਾਂ 'ਤੇ ਰੁੱਡਾਂ ਪੁੱਟ ਪੁੱਟ ਕੇ ਆਪਣੇ ਘਰ ਬਣਾਏ ਨੇ। ਇਹ ਭਾਈ ਗੁਰਦਾਸ ਦਾ ਬਚਨ ਹੈ, ਸਿਰ ਤਲਵਾਇਆਂ ਪਾਈ ਹੈ ਚਮਗਿੱਦੜ ਚੂਹੇ, ਮੜੀ ਮਸਾਣੀ ਜੇ ਮਿਲੇ ਵਿੱਚ ਖੁੱਡਾਂ ਚੂਹੇ। ਹੁਣ ਕਿੱਡੀ ਵੱਡੀ ਖੁੱਡ ਪੁੱਛਦਾ ਚੂਹਾ, ਆਹ ਤਾਂ ਸ਼ੁਕਰ ਕਰੋ ਵੀ ਚੂਹਾ ਬੋਲਦਾ ਨਹੀਂ, ਜੇ ਕਿਤੇ ਚੂਹਾ ਬੋਲਦਾ ਹੋਵੇ ਨਾ ਉਹਨੇ ਸਾਡੇ 'ਤੇ ਮੁਕੱਦਮੇ ਕਰ ਦੇਣੇ ਆ, ਉਹਨੇ ਕਹਿਣਾ ਹੱਦ ਹੋ ਗਈ, ਤੁਹਾਡੇ ਬਾਬੇ ਦਾ ਭੋਰਾ ਅਤੇ ਸਾਡੀ ਖੁੱਡ, ਇਹ ਤਾਂ ਸ਼ੁਕਰ ਕਰੋ, ਭਲਾ ਕਰੋ, ਇਹ ਤਾਂ ਸ਼ੁਕਰ ਕਰੋ। ਮੈਂ ਕਹਿੰਦਾ ਹੁੰਦਾ ਆਹ ਜਿਹੜੇ ਬੋਲਦੇ ਨੇ ਉਹਨੂੰ ਕਹਿੰਦਾ ਵੀ ਸ਼ੁਕਰ ਕਰੋ ਵੀ ਅਜੇ ਜਿਹੜੇ ਚੂਹੇ, ਜੇ ਕਿਤੇ ਇਹਨਾਂ ਨੇ ਯੂਨੀਅਨ ਬਣਾ ਲੈਣੇ, ਜਿਵੇਂ ਸੰਤ ਯੂਨੀਅਨ ਹੈ, ਟਰੱਕ ਯੂਨੀਅਨ ਹੈ, ਰਿਕਸ਼ਾ ਯੂਨੀਅਨ ਹੈ, ਜੇ ਕਿਤੇ ਚੂਹਾ ਯੂਨੀਅਨ ਬਣ ਗਈ ਨਾ, ਇਹਨਾਂ ਨੇ ਇਹੋ ਜਿਹੇ ਤੁਹਾਡੇ 'ਤੇ ਮੁਕੱਦਮੇ ਕਰਨੇ ਆ, ਤੁਸੀਂ ਤਾਂ ਜ਼ਮਾਨਤਾਂ ਤੁਹਾਡੀਆਂ ਹੋਣੀਆਂ ਹੀ ਨਹੀਂ। ਉਹਨਾਂ ਕਹਿਣਾ ਹੱਦ ਹੋ ਗਈ, ਸਾਡੀ ਅਸੀਂ ਧਰਤੀ ਪੁੱਟ ਕੇ ਬਹੀਏ ਅਤੇ ਸਾਡੀਆਂ ਖੁੱਡਾਂ, ਤੁਹਾਡਾ ਬਾਬਾ ਧਰਤੀ ਪੁੱਟ ਕੇ ਬਵੇ ਅਤੇ ਭੋਰਾ ਸਾਹਿਬ, ਵੀ ਇਹਨਾਂ ਧੱਕਾ ਤਾਂ ਨਾ ਕਰੋ ਸਾਡੇ ਨਾਲ, ਇਹ ਤਾਂ ਸ਼ੁਕਰ ਮਨਾਓ ਵੀ ਅਜੇ ਚੂਹੇ ਇਸ ਬੰਨੇ ਤੁਰੇ ਨਹੀਂ, ਅਤੇ ਜੇ ਕਿਸੇ ਨੇ ਚੂਹੇ ਨੂੰ ਸਿਖਾ ਤਾ ਨਾ, ਇਹ ਕੰਮ ਤੁਹਾਡੇ ਲਈ ਥੋੜ੍ਹਾ ਜਿਹਾ ਔਖਾ ਹੋ ਜਾਣਾ। ਤੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇੱਥੇ ਸ਼ਬਦ ਭਗਤੀ ਲਿਖਿਆ, ਆਪ ਪਛਾਣੇ ਹਰ ਮਿਲੇ, ਆਪਣੇ ਆਪ ਨੂੰ ਪਛਾਣ ਲਾ ਅਤੇ ਤੈਨੂੰ ਰੱਬ ਮਿਲ ਪੈਣਾ। ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ
ਸੋ ਕੋਈ ਬੰਦੇ ਆ ਸਾਰਿਆਂ ਨੂੰ ਮਿਲਦਾ ਫਿਰਦਾ, ਆਪਣੇ ਆਪ ਨੂੰ ਮਿਲ ਪਾ। ਪਾਣੀ 'ਚ ਲਿਖਿਆ ਆਪਣੇ ਆਪ ਨੂੰ ਮਿਲ ਜੇ ਸੁਖੀ ਹੋਣਾ। ਆਪ ਸਵਾਰੇ ਮੈਂ ਮਿਲਾਂ, ਮੈਂ ਮਿਲਿਆ ਸੁਖ ਹੋਏ, ਆਪ ਪਛਾਣੇ ਹਰ ਮਿਲੇ। ਕਹਿਣ ਲੱਗੇ ਆਪਣੇ ਆਪ ਨੂੰ ਪਛਾਣ ਲਾ ਅਤੇ ਹਰੀ ਮਿਲ ਪਵੇਗਾ ਤੈਨੂੰ। ਪੌੜ ਨਾ ਮਰਨਾ ਹੋਏ, ਤੇਰਾ ਜੰਮਣ ਮਰਨਾ ਮੁੱਕ ਜੂ।